बादशाह है। महाराज आ जाओ इस गली शीश तली पे टकाए के, पहले हम शीश दिए पाछे तुम पहुंच दियो, देंगे हम अमृत तो क्या दोगे गराए के दसो दे सही। महाराज कहते दया सिंह का एक सिर दे के अमृत का मुल तारिया समझना वो। दया सिंह तू तो अमृत ले लिया सिर का भेद चाड़ के, पर मैं पाहलू का दाम तो दे ना सकूं, मैं नहीं दे सकता, मेरे में एडी ताकत नहीं, पाहलू का दाम तो दे ना सकूं ना जाए दिया तन पावक पाके। कहने मैं अक बिच सड़ जा ना, जब कोई सड़ जाए तो कह दे अमृत मुल तार दिता, नहीं दे सकता कोई। सभी आकाश आकाश पाताल पाताल लखा पता नहीं किन्ने धरती होर पर होर अज लोग लभदे फिरदे साडे बाबे नानक ने बहुत चिर पहला दस दिता, सतगुरु की कृपा दसिया ही नहीं दिखाया भी। एक काजी वाला भुड़कता भुड़कता सी कहिंदा महाराज एवीं की जांदे हो धरती होर पर होर मर कहते चल फिर थोड़ा जहा लैके तुरे ना मुझे घबरा गया कहिंदा जी मैनू नहीं मेरे मुंडे नूं लै जाओ काके नूं करा लिया सैर महाराज उसके लड़के नूं लैके गए थे सारे पताल सारे खंड गुरु नानक देव जी ने दिखाते प्यारे नवेरा बरसात हो जाएगा। मत कहते सभी आकाश पताल और रब सत दोनों सात रई के सारा कुछ दे दिया सूरज से चंद्रम भी तुम जो कहो वह कर्म इतने ही बस नहीं सच खंड सौ बार देकड़े बारी सच खंड और इंद्रपुरी का राज सजाए के देवत्या का राजा है इंद्र वह राज भी दे दिया भी तुम लै लो तो भी पहुल का दाम ना पूजत फिर भी अमृत अमल नहीं कहे कभी बालम शीस चकाए। पर हां दया सिंह भेटा एक मंजूर कर ली दाम तो ना दे सकूं भेटा मंजूर करो सुनो दया सिंह जो जो भेट में चढ़ाऊंगा पिता को पता के जैसे खून की खलाई होली पिता को कटाई के जैसे खून की खलाई होली वैसी होली बेटों के मैं खून की खिलाऊंगा मेरे कुर्बानियों के बांध कर शीश पर अब मौत की कोड़ी पे बेटे अपने बिठाऊंगा जो को चमकाओं में कटाऊंगा कटारों संग जो को सरहद की दीवारों में चलाऊंगा यहोजा वक्त आवेगा शीस पैना ताज होगा हाथ पैना बाज होगा खुश गया राज होगा लावारस कहलाऊंगा सुखों के समेत सरबंस सब भेट किया अब तो फुला दे पौर मैं सेवक कहलाऊंगा मैं पंथ का सेवादार बन के जो जी करांगा तुहाडा सेवादार हो जाएगा गोविंद सिंह तुसी एक सिख एक एक सिंह सिर दे के सिंह सदियों मैं सरबंस देंगा। कलकिया वाले ने किया ही नहीं उन्होंने सारा सरबंस पंथ ने लेके लाया पर सिंह ने कौन कहता सिंह दुनिया से आजाद हो गए ना जितने कलाम हो गया ना वह गुलामी नालों मर जाना चंगा तंत्र बंदा ही चंगा सोच सोच सकता गुलाम बंदे की सोचनी चंगी नहीं होती वह हमेशा ही भैड़ा सोचेगा इतिहास पढ़ के देख लो चंगू गुलाम थी गुलाम सोचनी गंगू गुलाम बनिया और सोचा जिन्हें झूठा ना तो कहता खालसा बाकी कोई नहीं सी बोलिया कोई कहता सी जम दिया सूणा के मूंह लिखे ने यह सप के पुत ने इन्हों कतल कर दौ गुलाम बंदा कदे भी चंगा नहीं सोच सकता मंद ने एक की कृपा उन्होंने असि योग कमावना सिखे आए कोई योग लेंदा कन्ना में मुगरा पा के कोई योग लेंदा ना तन उत्ते सवाह मरी जाते हैं पर साडा भी विरसा नहीं ये जिक्र करते आशकों का बड़ा च बड़ा कुछ हो रहा एक सानू भी आया कहते जी वह भी तो प्रवान ही आ क्या है जो प्रवान जितों को उन्होंने मुकती उतों के शहीदा सिंह की शुरू होंगी जिथे उन्होंने खत्म हो जाती ना उदों साड़ी शुरू होंगी और जिथे मुकती मजलूमा उतों शुरू होंगी दासतान साथी साढ़े लड़द्या लड़द्या सिर लै गए फिर भी जिसम चो गई ना जान साथी हुंदा रहा है चक्कर जिसम साडा फिर भी सी ना कहा जुबान साची मरन वास्ते अपनी अड़क पिछे रीझ रही है सदा जुबान साडी तरते रहे ने लोग ना अंदर असी लहू अंदर लाइया तारिया ने साडे प्यार नूं परखिया रंबिया ने साडे इश्क नूं परखिया आरिया ने करन वास्ते दूर प्यास अपनी असी खूह कुरबानी का गेड़ते रहे
ਮੁਸਲਮਾਨ ਜ਼ਿੰਦਗੀ ਦਾ ਆਪਣੀ ਮੌਤ ਨੂੰ ਆਪ ਸਾਨੂੰ ਕਿਸੇ ਨਾ ਦੱਸੀ ਸਵਾਹ ਮਰਨੀ ਜੁੱਸੇ ਲਹੂ ਦੇ ਵਿੱਚ ਲਵੇੜ ਦੇ ਰਾਹ ਲੋਕ ਅਸੀਂ ਦਸਵੇਸ਼ ਤੋਂ ਲਿਆ ਐਸਾ ਜਾਣ ਪੁੱਛ ਕੇ ਸੱਪਾਂ ਨੂੰ ਛੇੜਦੇ ਰਹੇ ਪਰ ਸਾਨੂੰ ਪਿੰਜਰੇ ਵਿੱਚ ਜੇ ਕਿਸੇ ਪਾਇਆ ਅੱਖ ਵਾਲੇ ਖੱਪ ਤੇ ਪਿੰਜਰੇ ਤੋੜ ਛੱਡੇ ਅਸੀਂ ਉਹ ਹਾਂ ਜਿਹਨਾਂ ਦੇ ਸੀਨਿਆਂ ਨੇ ਤਿੱਖੇ ਨੇਸਿਆਂ ਦੇ ਮੂੰਹ ਮੋੜ ਛੱਡੇ ਜਾਂ ਦੂਜੇ ਸ਼ਬਦਾਂ ਚਾਹ ਭੰਮਦ ਵਾਲੀ ਗੱਲ ਲੈ ਲਓ ਅਸੀਂ ਉਹ ਹਾਂ ਅੱਜ ਜਿਹਨਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਚੋੜ ਛੱਡੇ ਸ਼ਾਹ ਮੁਹੰਮਦ ਕਹਿੰਦਾ ਨਾ ਸ਼ਾਹ ਮੁਹੰਮਦ ਆ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨੋਰ ਨਚੋੜ ਛੱਡੇ ਸਾਡਾ ਮੂੰਹ ਮੁਹੰਦਰਾ ਵੱਖਰਾ ਏ ਸਾਡਾ ਰੂਪ ਵੱਖਰਾ ਸਾਡਾ ਰੰਗ ਵੱਖਰਾ ਔਰ ਸਾਡੀ ਮੌਤ ਜਹਾਨ ਤੋਂ ਵੱਖਰੀ ਏ ਸਾਡਾ ਜ਼ਿੰਦਗੀ ਜਿਉਣ ਦਾ ਢੰਗ ਵੱਖਰਾ ਕਿਸੇ ਕੌਮ ਦੇ ਨਾਲ ਨਹੀਂ ਮੇਲ ਖਾਂਦਾ ਤੁਰਿਆ ਆਉਂਦਾ ਏ ਸਾਡਾ ਪ੍ਰਸੰਗ ਵੱਖਰਾ ਹੈ ਵੱਖਰੇ ਇਹ ਕਲੀਆਂ ਵਾਲੇ ਨੇ ਸਾਜਿਆ ਤੇ ਪਿਆਰੇ ਪਰ ਹਰ ਸਰਕਾਰ ਦੀ ਅੱਖ ਵਿੱਚ ਰੜਕਿਆ ਕਰ ਹਰ ਸਰਕਾਰ ਨੇ ਯਤਨ ਕੀਤਾ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੀ ਆਜ਼ਾਦ ਹਸਤੀ ਨੂੰ ਖਤਮ ਕਰ ਦਿਓ ਲਓ ਮੈਂ ਜ਼ਿਕਰ ਕਰਨ ਲੱਗਾ 18ਵੀਂ ਸਦੀ ਦਾ ਦਿੱਲੀ ਦਾ ਤਖ਼ਤ ਤੇ ਲਾਹੌਰ ਦਾ ਤਖ਼ਤ ਇਹ ਦੋਵਾਂ ਤਖ਼ਤਾਂ ਨੇ ਘੱਟ ਨਹੀਂ ਕੀਤੀ ਸਾਡੇ ਨਾਲ ਦਿੱਲੀ ਵਿੱਚ ਵੀ ਸਾਡੇ ਸਿਰਾਂ ਦੇ ਜਲੂਸ ਨਿਕਲੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਨਾਲ ਦੇ ਸਿੰਘਾਂ ਦੇ ਤੇ ਲਾਹੌਰ ਦੇ ਵਿੱਚ ਵੀ ਸਾਡੇ ਸਿਰਾਂ ਦੇ ਮੁੱਲ ਪਏ ਲਾਹੌਰ ਦੀਆਂ ਗਲੀਆਂ ਲਾਹੌਰ ਦੇ ਖੂਹ ਲਾਹੌਰ ਦੇ ਪਹਿਲੇ ਇਸ ਗੱਲ ਦੀ ਸ਼ਾਹਦੀ ਭਰਦੇ ਨੇ ਕਿ ਇਹਨਾਂ ਜਰਰੇ ਜਰਰੇ ਦੇ ਉੱਤੇ ਸਿੰਘਾਂ ਸ਼ਹੀਦਾਂ ਦਾ ਲਹੂ ਡੁੱਲਿਆ ਹੋਇਆ ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੇ ਖੈਰ ਪਿਆਰਿਓ ਜਕਰੀਆ ਖਾਨ ਬਹਿ ਗਿਆ ਤਖ਼ਤ ਦੇ ਉੱਤੇ ਇਹਨਾਂ ਸਿੰਘਾਂ ਉੱਤੇ ਕਰ ਦਿੱਤੀ ਸਖ਼ਤੀ ਕਹਿੰਦਾ ਮੈਂ ਸਿੰਘ ਨਹੀਂ ਛੱਡਣੇ ਤੇ ਸਿੰਘ ਵੀ 2000 ਹੋ ਗਏ ਇਕੱਠੇ ਕਹਿੰਦੇ ਬੱਚੂ ਅਸੀਂ ਤੈਨੂੰ ਨਹੀਂ ਆਦੇ ਛੱਡਣਾ ਜੁੰਮੇ ਦਾ ਦਿਨ ਸੀ ਤੁਰਕਾਂ ਵਾਲਾ ਸਿੰਘਾਂ ਨੇ ਕਰ ਲਿਆ ਭੇਸ ਤੇ ਜਾ ਵੜੇ ਲਾਹੌਰ 'ਚ ਉਹਨੇ ਨਮਾਜ਼ ਪੜ੍ਹਨ ਆਉਣਾ ਸੀ ਕਹਿੰਦੇ ਆਜ ਨਮਾਜ਼ ਪੜ੍ਹਨ ਤੇਰਾ ਸੱਜਦਾ ਅਸੀਂ ਕਰਾਵਾਂਗੇ ਤੇਰਾ ਮੱਥਾ ਚੰਗੀ ਤਰ੍ਹਾਂ ਨਾ ਢਸਾਇਆ ਨਾ ਧਰਤੀ ਤੇ ਸਾਨੂੰ ਗੁਰੂ ਗੋਬਿੰਦ ਸਿੰਘ ਦੇ ਪੋਤਣ ਆ ਗਈ ਉਹ ਖੜ ਗਿਆ ਉੱਥੇ ਮੋਰਚਾ ਲਾ ਕੇ 2000 ਇਹਦੀ ਚੰਗੀ ਕਿਸਮਤ ਆਇਆ ਹੀ ਨਾ ਸਿੰਘ ਦੇ ਉਹਦੇ ਆਇਆ ਹੀ ਨਹੀਂ ਹੁਣ ਕੀ ਕਰੀਏ ਆਦੇ ਕਰਨਾ ਕੀ ਆ ਲੁੱਟ ਘਸੁੱਟ ਕਰਾਂਗੇ ਸਿੰਘਾਂ ਦਾ ਕੰਮ ਕੀ ਆ ਸਿੰਘਾਂ ਦਾ ਕੰਮ ਆ ਚਕਾਰੇ ਛੱਡਣੇ ਦੁਸ਼ਟਾਂ ਨੂੰ ਲੁੱਟਣਾ ਤੇ ਉਹ ਗਰੀਬਾਂ ਦੇ ਵਿੱਚ ਧੰਗ ਵੱਢਣਾ ਚਲਦੀ ਕਲਾ ਆਈ ਆ ਖਾਲੀ ਹੱਥ ਦੇ ਲਾਹੌਰ ਜਾਣ ਨਹੀਂ ਲੱਗੇ ਇਹਨਾਂ ਨੇ ਲਾਹੌਰ ਦੇ ਚੰਗੇ ਚੰਗੇ ਸ਼ਾਹੂਕਾਰ ਲੁੱਟੇ ਸ਼ਾਹੀ ਖਜ਼ਾਨਾ ਲੁੱਟਿਆ ਜਕਾਰੇ ਛੱਡੇ ਲਲਕਾਰੇ ਮਾਰ ਕੇ ਕਹਿੰਦੇ ਚਕਰੀਏ ਨੂੰ ਆਵਾਂਗੇ ਬੱਚੂ ਤੇਰਾ ਚੰਗੀ ਤਰ੍ਹਾਂ ਸੋਧਾ ਲਾਵਾਂਗੇ ਤੂੰ ਆਪਣੀ ਮੌਤੇ ਨਹੀਂ ਮਰਦਾ ਗੁਰੂ ਕੇ ਲਾਲਾ ਦੀ ਬਦੌਲਤੀ ਤੇਰਾ ਖਾਤਮਾ ਹੋਏਗਾ ਸੂਬੇਦਾਰ ਸਾਹਿਬ ਕਹਿ ਰਹੇ ਸੀ ਭਾਈ ਤਾਰੂ ਸਿੰਘ ਦਾ ਜ਼ਿਕਰ ਸੁਣਾਓ ਇਹ ਜ਼ਿਕਰੀਆ ਆਪਣੀ ਮੁਕਤੀ ਨਹੀਂ ਸੀ ਮਰਿਆ ਭਾਈ ਤਾਰੂ ਸਿੰਘ ਸਾਹਿਬ ਨਾ ਉਹਨਾਂ ਦੇ ਸਾਹਮਣੇ ਖੜਾ ਤੇ ਭਾਈ ਸਾਹਿਬ ਨੇ ਗੁਰਸਿੱਖੀ ਦੇ ਮਾਣ ਕੀਤਾ ਕਹਿੰਦਾ ਬੜਾ ਮਾਣ ਕਰਦਾ ਉਹ ਸਿੱਖੀ ਤੇ ਜੁੱਤੀਆਂ ਮਾਰ ਮਾਰ ਤੇਰੀ ਮੈਂ ਸਿੱਖੀ ਤੇਰੇ ਸਿਰ ਤੋੜ ਆ ਦੂੰ ਕਿੰਨੀ ਗੱਲ ਕਹੀ ਸੀ ਭਾਈ ਤਾਰੂ ਸਿੰਘ ਨੂੰ ਕੇਸ ਸੀ ਨਾ ਕਹਿੰਦਾ ਜਿਹੜੀ ਸਿੱਖੀ ਤੇ ਮਾਣ ਕਰਦਾ ਤੂੰ ਛਿੱਤਰ ਨਾਲ ਮੈਂ ਤੇਰੇ ਸਿਰ ਉੜਾ ਦੂੰ ਭਾਈ ਸਾਹਿਬ ਕਹਿੰਦੇ ਏਡੀ ਤਾਂ ਤੇਰੇ ਤੇ ਮਜ਼ਾ ਨਹੀਂ ਕਰਕੇ ਵੇਖ ਲਾ ਪਰ ਦੁਸ਼ਟਾ ਹੁਣ ਯਾਦ ਰੱਖੀ ਮੇਰੀ ਜੁੱਤੀ ਤੇਰੇ ਸਿਰ 'ਤੇ ਵੱਜੂਗੀ ਹੁਣ ਸਾਡੀ ਜੁੱਤੀ ਲੈ ਕੇ ਲਾ ਕੇ ਉਹਨਾਂ ਚਿਰ ਸਰੀਰ ਨਹੀਂ ਛੱਡਾਂਗੇ ਜਿੰਨਾ ਚਿਰ ਆਪਣੀ ਜੁੱਤੀ ਦੇ ਅੱਗੇ ਲਾ ਕੇ ਨਾ ਤੈਨੂੰ ਲੈ ਕੇ ਕੁਦਰਤ ਪਰਮੇਸ਼ਰ ਦੀ ਭਾਈ ਤਾਰੂ ਸਿੰਘ ਦੀ ਖੋਪਰੀ ਲਾ ਦਿੱਤੀ ਗਈ ਤੇ ਜ਼ਕਰੀਆ ਖਾਨ ਉਹਦਾ ਪਿਸ਼ਾਬ ਬੰਦ ਹੋ ਗਿਆ ਬੜਾ ਔਖਾ ਹੋਇਆ ਬੜੇ ਹਕੀਮ ਆਏ ਬੜੇ ਵੈਦ ਸੱਦੇ ਪਰ ਉਹ ਬੰਨ ਪੈ ਗਿਆ ਉਹ ਮਿੰਤਾ ਤਰਲੇ ਜੇ ਕਰਨ ਲੱਗ ਪਿਆ ਸ਼ਾਹਬਾਜ਼ ਸੁਵੇਗ ਸਿੰਘ ਜਿਹੜੀ ਮੁੜ ਕੇ ਚਰਖੜੀ ਤੇ ਚੜੇ ਇਹਦੇ ਨੌਕਰੀ ਕਰਦੇ ਸੀ ਉਹਨਾਂ ਨੂੰ ਬੋਲ ਸੱਦਿਆ ਕੁਝ ਕਰੋ ਆਂਦੇ ਜੀ ਕਰਨਾ ਕੀ ਆ ਤੇ ਸਿੰਘ ਨੇ ਬਚਨ ਕਰ ਦਿੱਤਾ ਬਚਨ ਸਿੰਘ ਦਾ ਕਦੇ ਨਹੀਂ ਖਤਮ ਹੋ ਸਕਦਾ ਗਿਰੇ ਇਹ ਆਸਮਾਨ ਨੀਚੇ ਜ਼ਮੀਨ ਉਲਟੀ ਪਲਟ ਜਾਏ ਸਮੁੰਦਰ ਆਪਣੀ ਹਸਤੀ ਲੈ ਕੇ ਕੂਜਾ ਵਿੱਚ ਸਿਮਟ ਜਾਏ ਕਮਰ ਆਪਣੀ ਜਗ੍ਹਾ ਸ਼ੋਰ ਉਹ ਜਾਂ ਖੁਰਸ਼ੀਦ ਹੱਟ ਜਾਏ ਮੁਲਕ ਬਦਲੇ ਮਲਕ ਬਦਲੇ ਜ਼ਮੀਨੋ ਆਸਮਾਂ ਬਦਲੇ ਮਗਰ ਜੇ ਮੁਮਕਿਨ ਨਹੀਂ ਕਿ ਇੱਕ ਗੁਰਸਿੱਖ ਦੀ ਜ਼ੁਬਾਨ ਬਦਲੇ ਹੁਣ ਸਿੰਘ ਦੀ ਜ਼ੁਬਾਨ ਨਹੀਂ ਢਲਣੀ ਇਹਨਾਂ ਫਿਰ ਕੀ ਹੁਕਮੇ ਪੁੱਛੋ ਜਾ ਕੇ ਭਾਈ ਸਾਹਿਬ ਗਏ ਕਹਿੰਦੇ ਮਹਾਰਾਜ ਕਿਰਪਾ ਕਰੋ ਕਹਿੰਦੇ ਭਾਈ ਤਾਰੂ ਸਿੰਘ ਕਹਿੰਦਾ ਮੈਂ ਕੱਲਾ ਕੀ ਕਿਰਪਾ ਕਰ ਸਕਦੇ ਤੇ ਪੰਜ ਹੀ ਕਰਨਗੇ ਇਹ ਜੰਗਲ 'ਚ ਚਲੇ ਗਏ ਸਿੰਘਾਂ ਦੇ ਪੰਜ ਸਿੰਘਾਂ ਦੇ ਸਾਹਮਣੇ ਖੜੇ ਹੋਏ ਉਹ ਕਹਿਣ ਲੱਗੇ ਭਾਈ ਸਾਹਿਬ ਦਾ ਬਚਨ ਸੱਤ ਹੋਣਾ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਭਾਈ ਤਾਰੂ ਸਿੰਘ ਦੀ ਜੁੱਤੀ ਮਾਰੋ ਜੋੜਾ ਲੈ ਜਾਓ ਉਹਦੇ ਸਿਰ 'ਤੇ ਮਾਰੋ ਤੇ ਉਹਦਾ ਕਰੂੜਾ ਉਹਨੂੰ ਖੁੱਲ੍ਹ ਕੇ ਆਊ ਤੇ ਉਹ ਲੈ ਕੇ ਜੋੜਾ ਆ ਗਿਆ
ਜਦੋਂ ਆਏ ਨਾ ਪਹਿਲਾਂ ਤੇ ਬੁਰੀ ਤਰ੍ਹਾਂ ਕਹਿੰਦੇ ਲੈ ਸਾਰਿਆਂ ਦੇ ਸਾਹਮਣੇ ਕਹਿੰਦਾ ਕੋਈ ਨੀ ਕਮਰੇ 'ਚ ਚੱਲਦੇ ਅੰਦਰ ਉੱਥੇ ਆ ਜਾਓ ਉਹ ਚਲੇ ਗਿਆ ਜਦੋਂ ਨਾ ਸ਼ਾਹਬਾਜ਼ ਸਿੰਘ ਉਹ ਤੇ ਗੁੱਸਾ ਸੀ ਇੱਥੇ ਪਿੱਛੇ ਕਹਾਂ ਉੱਥੇ ਜ਼ੁਲਮ ਕਰੀ ਜਾਂਦਾ ਕਹਿੰਦਾ ਤੂੰ ਹੀ ਮਾਰ ਭਾਈ ਸ਼ਾਹਬਾਜ਼ ਸਿੰਘ ਨੇ ਬਾਹਵਾ ਜ਼ੋਰ ਨਾਲ ਇਹਦੇ ਟੋਡਰ 'ਤੇ ਨਾ ਜਿਵੇਂ ਕਰੇਲਾ ਘਰੋੜਿਆ ਹੁੰਦਾ ਇੱਦਾਂ ਜਿਹਦੇ ਟਿੰਡ ਸੀ ਜਦੋਂ ਵਿਚਾਰੇ ਚੰਗੇ ਜ਼ੋਰ ਨਾਲ ਛਿੱਤਰ ਮਾਰਿਆ ਨਾ ਇਹਨੂੰ ਥੋੜਾ ਜਿਹਾ ਪਿਸ਼ਾਬ ਆਇਆ ਕਹਿੰਦਾ ਜ਼ੋਰ ਨਾ ਮਾਰ ਹੋਰ ਮਾਰ ਹੋਰ ਇੰਨੀਆਂ ਜੁੱਤੀਆਂ ਮਾਰੀਆਂ ਨਾ ਇਹਦਾ ਸਿਰ ਪੋਲਾ ਹੋ ਗਿਆ ਛਿੱਤਰ ਮੱਚ ਕੇ ਫਿਰ ਭਾਈ ਸਾਹਿਬ ਦੇ ਅੱਗੇ ਹੀ ਚਾਹੁੰਦੇ ਸੀ ਕਹਿੰਦੇ ਜਨਾਬ ਤਾਂ ਮੈਂ ਮਾਰਨੀਆਂ ਨਹੀਂ ਚਾਹੁੰਦਾ ਪਰ ਹੁਣ ਕੀ ਕਰਾਂ ਨਹੀਂ ਨਹੀਂ ਤੂੰ ਮਾਰ ਮਾਰ ਆ ਵੀ ਗਈ ਜਾਵੇ।